ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਜੱਜ ਵੀਰ ਹੋਣਾ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਚਾਰੇ ਗਾਵਾਂ ਜਿਹੜੀਆਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ, ਸੂਈਆਂ ਸਵਾਈਆਂ ਸਾਰੀਆਂ ਹੀ, ਤੇ ਦੁੱਧ ਮੌਕੇ ਤੇ ਤਿਆਰ ਵਾਲੀਆਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣਾ ਇੱਥੇ 2 ਟਾਈਮ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚੁਆਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਵਧੀਆ ਵਧੀਆ, ਚੜ੍ਹਦੀ ਕਲਾ, ਠੀਕ ਠਾਕ। ਤੁਸੀਂ ਸੁਣਾਓ? ਤੇ ਚਲੋ ਫਿਰ ਨਾਮ ਹੈ ਦੱਸ ਦਿਓ। ਨਾਮ ਗੁਰਦਿੱਤ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਫੋਨ ਨੰਬਰ ਵੀ ਬੋਲ ਦਿਓ। 7528016755। ਠੀਕ ਹੈ ਇਹ ਜੀ। ਵੇਲੇ ਮੰਨ ਲਓ ਮੈਂ ਇਹ ਨੰਬਰ ਆਪਣਾ ਤਾਂ ਲੱਗਾ ਦੇਣ, ਭਾਜੀ ਹੁਣਾਂ ਨਾਲ ਲੇਟ ਫੇਟ ਹੋ ਜਾਣਾ। ਹਾਂਜੀ, ਨੰਬਰ ਘੱਟ ਲੱਗਦੇ ਆ, ਠੀਕ ਤਾਂ ਹੈ। ਕਰਕੇ ਮੈਂ ਆਪਦਾ ਨੰਬਰ ਲਗਾਉਂਦੇ। ਜੇ ਉਹਦੇ ਤੇ ਵੀ ਲਾਉਣਾ ਹੋਊ ਤੇ ਉਹਨਾਂ ਤੇ ਵੀ ਲਾ ਸਕਦੇ। ਠੀਕ ਹੈ, ਹਾਂਜੀ, ਚਲੋ 62438293। ਦੋਵੇਂ ਨੰਬਰ ਕਰ ਦਾਂਗੇ। ਨੰਬਰ ਪਹਿਲੇ ਵੀ ਚੱਲਦੇ ਨੇ, ਠੀਕ ਇਹ ਹੈ। ਵੀ ਨੰਬਰ ਚੱਲਦਾ ਮੇਰਾ। ਆਹੋ ਉਧਰ ਕਈ ਵਾਰੀ ਫੋਨ ਦੀ ਦਿੱਕਤ ਆਉਂਦੀ ਆ, ਹੋ ਜਾਂਦੀ ਪ੍ਰੋਬਲਮ, ਹੋ ਜਾਂਦੀ। ਅਸੀਂ ਵੀ ਅੱਗੇ ਲਾਉਂਦੇ ਹਾਂ ਤੇ ਲੱਗਣ ਨਹੀਂ ਤਾਂ ਦਿਆ। ਕਰਕੇ ਨਹੀਂ ਲੱਗਦਾ, ਕਿਉਂਕਿ ਤੁਹਾਨੂੰ ਪਤਾ ਉਧਰ ਰੇਂਜ ਰੂਨ ਦਾ ਫਰਕ ਪੈ ਜਾਂਦਾ। ਜੰਮੂ ਵਾਲੀ ਸਿਮ ਮੇਰੇ ਹਿਸਾਬ ਨਾਲ ਨਹੀਂ ਖੜੀ ਉਹਨਾਂ ਨੇ। ਠੀਕ ਹੈ, ਤਾਂ ਕਰਕੇ ਉਹਦੇ ਕਰਕੇ ਫਿਰ ਪ੍ਰੋਬਲਮ। ਠੀਕ ਹੈ ਜੀ। ਤੇ ਚਲੋ ਫਿਰ ਕਰੀਏ ਸ਼ੁਰੂ। ਅੱਜ ਤੇ ਗਾਵਾਂ ਸਾਰੀਆਂ ਜਿਹੜੀਆਂ ਸੂਈਆਂ ਸਵਾਈਆਂ ਹੀ ਹਨਾ, ਸਾਰੀਆਂ ਸੂਈਆਂ ਤੇ ਚੰਗੇ ਦੁੱਧ ਵਾਲੀਆਂ ਵਾ। ਹਾਂਜੀ ਹਾਂਜੀ। ਤੇ ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ? ਇਹਨੂੰ ਆ ਜੀ ਅੱਜ 5 ਦਿਨ ਹੋ ਗਏ ਜੀ ਸੂਈ ਨੂੰ। 5 ਦਿਨ ਹੋ ਗਏ ਆ। ਹਾਂਜੀ 5 ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਤਿਆਰ ਕਰ ਗਈ ਇਹਦੇ ਹੈ? ਥੱਲੇ ਬੋਲਾ ਹੋਊਗਾ ਕੋਈ 28 ਕਿਲੋ ਤੇ 25 ਕਿਲੋ ਮੰਨੋ। ਤੇ ਪਹਿਲੇ ਸੂਏ ਵੀ ਇਹ ਅਗਲੇ ਘਰਲਿਆਂ ਨੂੰ 40 ਕਿਲੋ ਦੀ ਗਾਰੰਟੀ ਦਿੱਤੇ, ਹੁਣ ਵੀ ਆਪਾਂ 40 ਕਵਾਂਗੇ। ਅੱਛਾ, 40 ਦਊਗੀ। ਤੇ ਹੁਣ ਇਸ ਟਾਈਮ ਜਿਹੜਾ ਤਿਆਰ ਹੈ ਨੈਟ ਜਿਹੜਾ ਉਹ 25 ਪਲੱਸ ਹੀ ਆ। 25 ਪਲੱਸ ਤਿਆਰ ਆ ਮੌਕੇ ਪੂਰਾ ਤੇ। ਤਿਆਰ ਆ, ਭਾਵੇਂ ਕੋਈ 3 ਟਾਈਮ ਚੋਲੇ, ਭਾਵੇਂ ਕੋਈ 2 ਟਾਈਮ ਚੋਲੇ। ਠੀਕ ਹੈ। ਹਾਂਜੀ, ਸਾਈ ਕਰਕੇ ਭਾਵੇਂ ਵੀਡੀਓ ਕਾਲ ਤੇ ਚੋਲੇ, ਭਾਵੇਂ ਆ ਕੇ ਚੋਲੇ, ਜਿੱਦਾਂ ਮਰਜ਼ੀ ਤਸੱਲੀ ਕਰੇ ਆਪਣੇ। ਤੇ ਕੱਦ ਦੇ ਤਾਂ ਤੁਹਾਡੇ ਤੋਂ ਵੀ ਉੱਚਾ ਜੀ। ਕਾਦਾ ਲਾਗੇ ਖਲੋ ਕੇ ਦਿਖਾ ਦਿਓ ਇੱਕ ਵਾਰੀ ਇਹਦੇ। ਆ ਦੇਖ ਸਕਦੇ ਵੀਰ ਜੀ ਉਹਨਾਂ ਦੇ ਬਰਾਬਰ ਹੀ ਦਈ ਆ ਹੁਣ। ਹਾਂਜੀ। ਤੇ ਬਾਕੀ ਚੰਗੇ ਕੱਦ ਕਾਰ ਚ। ਤੇ ਮੇਨ ਵਾਦਾ ਇਹ ਆ ਵੀ ਸੂਈ ਸਵਾਈ ਆ। ਥਣ ਵੀ ਇਹਦੇ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਗੈਪ ਤੇ ਥਾਣੇ ਆ। ਬਾਕੀ ਮਿਲਕਵੇਨ ਵੀ ਚੰਗੀ ਲੱਗੀ ਹੈ। ਖੋਲੋ ਹਾਂ ਫਿਰ ਤੋਰੀਏ। ਤੇ ਕਾਰਾ ਜਿਹਾ ਸਰੀਰ ਆ। ਖਾਣ ਵਾਲੀ ਆ, ਦੁੱਧ ਵਾਲੀ ਆ। ਹਵਾਨੇ ਦੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣੀਆਂ ਸਾਰੀਆਂ ਚੀਜ਼ਾਂ। ਆਹ ਦੇਖ ਸਕਦੇ ਜੀ, ਚੰਗੇ ਕੱਦ ਕਾਟਦੀ ਆ, ਘੋੜੀ ਵਰਗਾ ਕੱਦ ਹੈ ਇਹਦਾ। ਤੇ ਕੋਈ ਫਾਲਤੂ ਮਾਸ ਵੱਧ ਨਹੀਂ ਆ ਉੱਪਰ। ਖੁੱਲੀਆਂ ਰਹਿਣ ਵਾਲੀਆਂ ਗਾਵਾਂ ਹੁੰਦੀਆਂ ਹੋ ਗਈਆਂ। ਖੁੱਲੀਆਂ ਵੀ ਇਹ ਬੰਨੀ ਆ ਤੇ ਥੋੜਾ ਜਿਹਾ ਨਾ ਮੈਟਾਂ ਤੋਂ ਕਰਦੀ ਆ। ਠੀਕ ਹੈ। ਖੁੱਲੀਆਂ ਰਹਿਣ ਵਾਲੀਆਂ ਨੇ। ਆ ਵੇਖੋ ਤਾਂਗੋ ਭੁੱਲ ਪਾਈ ਆ ਆ ਇੱਥੇ ਬੰਨ ਦਿੰਦੇ ਆ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ? ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀ ਜਾਈਏ, 1 10 ਦੀ ਦੇ ਦਾਂਗੇ। 1 ਲੱਖ ਤੇ 10,000 ਦੀ ਦੇ ਦੋ। ਕਰ ਲਾਂਗੇ ਮਾਨਦਾਨ ਉਹ ਚੋਂ। ਅੱਛਾ, ਮੌਕੇ ਤੇ ਕਰ ਦੋਗੇ? ਕਰਦਾ ਕੋਈ ਫੋਨ ਲਾਊਗਾ ਤੇ ਲਾਊਗਾ ਜਿਹੜਾ ਵੀਰ ਫੋਨ ਸੌਦਾ ਹੋ ਜਾਊਗਾ ਮੌਕੇ ਤੇ ਹਨਾ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ? ਇਹਨੂੰ ਹਰਪ੍ਰੀਤ ਜੀ ਇਹਨੂੰ ਵੀ ਇੰਨੇ ਕੁ ਦਿਨ ਹੀ ਹੋ ਗਏ ਜੀ ਸੂਈ ਨੂੰ। 6-7 ਦਿਨ ਹੋ ਗਏ ਹੁਣ, ਇਹਨੂੰ 2-4 ਦਿਨ ਵੱਧ ਹੋ ਗਏ। ਉਹ ਤੋਂ 2-4 ਦਿਨ ਕਹਿੰਦੇ ਕਿ ਵੱਧਦੇ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋਣ ਮੁੱਕ? 30 ਕਿਲੋ ਦੁੱਧ ਆ, ਪਰ ਆਪਾਂ 2 ਕਿਲੋ ਘੱਟ ਦੱਸਣਾ। 28 ਕਿਲੋ ਨੈਟ ਦੁੱਧ ਤਿਆਰ ਹੋਊਗਾ। ਜਿਹੜਾ ਵੀਰ ਮਰਜ਼ੀ ਆ ਕੇ ਮਿਹਨਤੀ ਕਰਕੇ ਖੜੇ। 28 ਕਿਲੋ ਚਵਾ ਦੋਗੇ ਘਰੋਂ? ਮਾਰ ਕੇ ਵਿਧੀ ਭਾਵੇਂ 4 ਟਾਈਮ ਚਵਾ ਦੇ ਘਾਟੇ। ਤੇ ਇਹਦੇ ਮਗਰ ਬੱਚਾ ਕੀ ਜੇ? ਇਹਦੇ ਮਗਰ ਵੱਛਾ ਜੀ। ਅੱਛਾ, ਇਹਦੇ ਮਗਰ ਵੱਛਾ ਆ। ਹਾਂਜੀ ਹਾਂਜੀ। ਠੀਕ, ਪਹਿਲੀ ਮਗਰ ਕੀ ਜੇ? ਉਹਦੇ ਮਗਰ ਵੀ ਵੱਛਾ ਜੀ। ਅੱਛਾ, ਉਹਦੇ ਮਗਰ ਵੀ ਵੱਛਾ ਹੀ ਆ। ਹਾਂਜੀ, ਠੀਕ ਆ। ਤੇ ਇਹਦੇ ਕੋਲ ਹੁਣ ਮੌਕੇ ਤੇ 28 ਲੀਟਰ ਤਿਆਰ ਆ। ਇਹ ਵੀ 40 ਕਿਲੋ ਵਾਲੀ ਵੱਛੀ ਆ। ਪਰ ਅਜੇ ਤੇ ਆਪਾਂ ਜਿੰਨਾ ਹੈਗਾ ਆਪਾਂ ਉਹਨਾਂ ਹੀ ਦੱਸਾਂਗੇ। 40 ਕਿਲੋ ਪਿਛਲੇ ਘਰ ਦੀ ਆਪਾਂ ਨੂੰ ਗਾਰੰਟੀ ਮਿਲੀ ਆ ਵੀ ਇੰਨਾ ਦਊਗੀ। ਠੀਕ ਹੈ ਜੀ। ਬਾਕੀ ਬਰੀਡ ਤੁਹਾਨੂੰ ਪਤਾ, ਵੇਖੋ ਇਹੋ ਜਿਹੀ ਬਰੀਡ ਤੇ ਕੁੜੀ ਹੋਈ। ਬਾਕੀ ਇਹ ਆ ਵੀ ਕਾਫੀ ਖੂਬਸੂਰਤ ਵੈੜ ਆ ਜਿਹੜੀ। ਤੇ ਇਹ ਵੀ ਬਿਲਕੁਲ ਸਿੱਧੀ ਆ। ਰੱਸੀਆਂ ਦਾ ਝੱਬੂ ਦਾ ਕਰਦੀਆਂ ਵਾ, ਇਹਨਾਂ ਨੂੰ ਝੱਬੂ ਦੀ ਆਦਤ ਨਹੀਂ ਆ। ਇੱਕ ਮਿੰਟ ਰੋਕ ਦਿਓ, ਇੱਥੇ ਰੋਕੀ ਰਹਿਣ ਦਿਓ ਵੀਰ। ਇੱਕ ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਇਹਦੀਆਂ ਦੇਖ ਸਕਦੇ, ਤੇ ਥਣਾ ਦਾ ਸਾਈਜ਼ ਗੈਪ ਮਿਲਕਵੇਨ ਵੀ ਦੇਖ ਸਕਦੇ ਜੀ। ਬਾਕੀ ਜਿਹੜਾ ਵੀਰ ਜਿਨ੍ਹਾਂ ਨੂੰ ਪਰਖਿਆ, ਜਿਹੜੇ ਵੀਰ ਸੂਝਵਾਨ ਆ, ਉਹਨਾਂ ਨੇ ਆਪੇ ਹੀ ਵੇਖ ਲੈਣੀਆਂ ਸਾਰੀਆਂ ਚੀਜ਼ਾਂ। ਸਾਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਹੈ। ਕੱਦ ਭਾਵੇਂ ਇਹਦਾ ਉਹਦੇ ਜਿੱਡਾ ਨਹੀਂ ਹੈ ਜਿੱਡੀ ਪਹਿਲੀ ਵਿਖਾਈ ਸੀ, ਪਰ ਥੱਲੇ ਉਹਦੇ ਤੋਂ ਵੀ ਜ਼ਿਆਦੀ ਹੈ।
ਇਹਦਾ ਹਰਮਨ ਜੀ ਮੈਟ ਤੋਂ ਥੋੜਾ ਜਿਹਾ ਤੁਹਾਨੂੰ ਅੱਗੇ ਦੱਸਿਆ ਫਰਸ਼ ਤੋਂ ਥੋੜਾ ਜਿਹਾ ਕਰਦੀਆਂ ਭਲਦੇ ਜਾਂਦੀਆਂ ਭੱਜੀਆਂ ਉਧਰ ਨੂੰ ਕਿਉਂਕਿ ਜ਼ਿਆਦਾ ਰਹੀਆਂ ਖੁਸ਼ ਹੋ ਕੇ ਨੇ ਜਾਂਦੀਆਂ ਵਾ ਇਹ ਬੱਚੀਆਂ ਰਹੀਆਂ ਸਾਰੀਆਂ ਖੁੱਲੀਆਂ ਫਾਰਮ ਚੋਂ ਆਈਆਂ ਨੇ ਨਾ ਇਹਨਾਂ ਠੀਕ ਹੈ। ਨਸ਼ਾ ਪਾਇਆ ਨਾ ਕੋਈ ਗੱਲ ਨਾ ਬਦਵਾੜੇ ਚ ਰਹੀਆਂ ਨੇ ਤੇ ਇਹਦਾ ਫਿਰ ਮੁੱਲ ਇਹਦਾ ਹਰਪ੍ਰੀਤ ਜੀ ਮੁੱਲ 1,15,000 ਅੱਛਾ 5,000 ਛੋੜ ਇੱਕ ਦਾ ਦੀ ਦੇ ਦਾਂਗੇ ਅੱਛਾ 1,10,000 ਦੀ ਦੇ ਦੋਗੇ ਦੇ ਦਾਂਗੇ ਕੋਈ ਤੇ ਬਾਕੀ ਜੇ ਕੋਈ ਜੋੜਾ ਖੜੂਗਾ ਤੇ ਮਾਨਤਾਨ ਹੋਰ ਕਰ ਦੋਗੇ ਮੁੱਕੇ ਕਰ ਦਾਂਗੇ ਜੇ ਕਿਸੇ ਨੇ ਜੋੜਾ ਪਾਉਣਾ ਹੋਊਗਾ ਤੇ ਫੁੱਲ ਮਾਨਤਾਨ ਕਰਾਂਗੇ ਠੀਕ ਹੈ ਜੀ ਤੇ ਬਾਕੀ ਕੋਈ ਆਣ ਕੇ ਵੇਖ ਲੈ ਪ੍ਰੋਪਰ ਕੱਦ ਕਾਠ ਦਾ ਪਤਾ ਲੱਗ ਜਾਂਦਾ ਹੈ। ਤਸੱਲੀ ਬਾਕੀ ਕਰੇ ਜਿੰਨਾ ਮਰਜ਼ੀ। ਵੱਡੀਆਂ ਗਾਵਾਂ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਪੂਰਾ ਆ ਤੇ ਇਹਦਾ ਵੀ ਕੱਦ ਕਾਠ ਠੀਕ ਆ ਜਿਹੜੇ ਹਿਸਾਬ ਨਾਲ ਫੱਬਦੀ ਆ ਪੂਰੀ ਜਿਹੜਾ ਬੋਡੀ ਸਟਰਕਚਰ ਚੰਗਾ ਆ ਸਿੱਧੀ ਆ ਜਿਹੜੀ ਬਹੁਤੀ ਅੱਛੀ ਨਹੀਂ ਆਪਾਂ ਕਹਿ ਸਕਦੇ ਬਾਕੀ ਆ ਬਹੁਤ ਸਿੱਧੀ ਆ ਜਿਹੜੀ ਤੇ ਹੁਣ ਇੱਕ ਆ ਵੀ ਜਿਹੜੀ ਆ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਬੋਡੀ weight 'ਚ ਆ ਅੱਜ ਤੇ ਜ਼ਿਆਦਾ ਚੁਣ ਕੇ ਲੱਭ ਕੇ ਲਿਆਂਦੀਆਂ ਵਾ। ਆਹੋ ਚੁਣ ਕੇ ਲੱਭ ਕੇ ਲਿਆਂਦੀਆਂ ਆ ਕੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ ਹਰਪ੍ਰੀਤ ਜੀ 10 ਦਿਨ ਹੋ ਗਏ ਸੂਈ ਨੂੰ ਠੀਕ ਹੈ ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ ਵੀ ਜਿਹੜਾ ਨੈਟ ਦੁੱਧ ਹੀ ਆ ਤਿਆਰ ਆਪਾਂ ਹੋਊਗਾ 22-23 ਕਿਲੋ 20 ਕਿਲੋ ਦੀ ਗਾਰੰਟੀ ਆ ਭਾਵੇਂ ਦੋ ਟਾਈਮ ਚੋਲੇ ਭਾਵੇਂ ਕੋਈ ਜਿਹੜਾ ਘਰੋਂ ਚਵਾ ਕੇ ਦੋਗੇ ਹਾਂਜੀ ਜਿਹੜਾ ਘਰੋਂ ਚਵਾ ਦੋਗੇ ਜਿਹੜਾ ਚਵਾ ਦੇਣਾ ਮੈਂ ਤੁਹਾਨੂੰ ਕਹਿੰਦਾ ਵੀ ਭਾਵੇਂ ਇੱਥੇ ਵੀਰ ਸਾਡੇ ਕੋਲ ਕੋਈ ਵੀਡੀਓ ਕਾਲ ਤੇ ਆ ਜੇ ਭਾਵੇਂ ਕੋਈ ਆ ਕੇ ਦੋ ਟਾਈਮ ਚੋਵੇ ਇੱਥੇ ਰਹਿਣ ਸਹਿਣ ਦਾ ਵੀ ਪ੍ਰਬੰਧ ਪੂਰਾ ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ ਇਹ ਜਿਹੜਾ ਹੁਣ ਨਾ ਇਸ ਟਾਈਮ ਤਿਆਰ ਆ 20 ਕਿਲੋ ਆ 25 ਪਲੱਸ ਇਹ ਵੀ ਜਾਊ ਤੋਰੋ ਹਾਂ ਫਿਰ ਇੱਕ ਵਾਰੀ ਇਹਦੇ ਮਗਰ ਕੀ ਜੇ ਇਹਦੇ ਮਗਰ ਵੀ ਬੱਚਾ ਜੀ ਠੀਕ ਹੈ ਇੱਕੋ ਮਗਰ ਵੱਛੀ ਹੈ ਬਾਕੀਆਂ ਮਗਰ ਵੱਛੀ ਬਾਕੀ ਹੈ ਮਗਰ ਬੱਚੇ ਹੀ ਬਸ। ਕਈ ਵਾਰੀ ਸਾਰੀਆਂ ਮਗਰ ਵੱਛੀਆਂ ਹੁੰਦੀਆਂ ਕਈ ਵਾਰੀ ਬੱਚੇ ਹੋ ਜਾਂਦੇ ਆ। ਮੱਛੀ ਇਹ ਵੀ ਚੰਗੀ ਆ ਬਾਕੀ ਇਹ ਵੀ ਚੰਗੇ ਕੱਦ ਕਾਟਦੀ ਹੈ ਦੁੱਧ ਇਹਦੇ ਕੋਲ ਵੀ 20 ਲੀਟਰ ਜਿਹੜਾ ਮੌਕੇ ਤੇ ਤਿਆਰ ਦੱਸਦੇ ਆ ਬਾਕੀ ਮੇਨ ਬਾਤ ਤਾਂ ਇਹ ਆ ਸੂਈਆਂ ਸਵਾਈਆਂ ਵਾ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਜਿਹੜੇ ਕੋਈ ਵੀਰ ਨਹੀਂ ਵੀ ਪਹੁੰਚ ਸਕਦੇ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ ਜੀ ਜ਼ਿਆਦਾਤਰ ਆਪਣੇ ਕੋਲ ਮਾਲ ਜਿੰਨਾ ਖੜਾ ਹੁੰਦਾ ਸੂਆ ਸਾਹਿਬ ਬਾਵਾ ਜਿੰਨਾ ਹਾਂਜੀ। ਮਤਲਬ ਉਹ ਨਹੀਂ ਕੋਈ ਗੱਲ ਹੈਗੀ ਜੀ ਜ਼ਿਆਦਾਤਰ ਵੀਰ ਜੀ ਹੁਣਾਂ ਕੋ ਸੂਈਆਂ ਹੀ ਵੈੜਾ ਹੁੰਦੀਆਂ ਤੇ ਹੁੰਦੀਆਂ ਵੀ ਚੰਗੇ ਦੁੱਧ ਜੇ ਦੀ ਸੂਈ ਸੂਣ ਵਾਲੀ ਹੋਊਗੀ ਹਾਂਜੀ। ਉਹਦੀ ਆਪਣੀ ਗਾਰੰਟੀ ਫੁੱਲ ਠੀਕ ਹੈ। ਗਾਰੰਟੀ ਹੋਊਗੀ ਖਾਣਾ ਦੀ ਠੀਕ guarantee ਹੈ। ਹੋਊਗੀ, ਜੇ ਸੂਈਆਂ ਸਵਾਈਆਂ ਉਹ ਆਪਣੀ ਭਾਵੇਂ ਵੀਕ ਹੋ ਕੇ ਤੇ ਲੈ ਜੇ ਕੋਈ ਤੇ ਗੱਲ ਹੀ ਨਹੀਂ ਇਹਦਾ ਫਿਰ ਮੁੱਲ ਇਹਦਾ ਹਰਪ੍ਰੀਤ ਜੀ ਮੁੱਲ 90000 ਆ ਅੱਛਾ 85 ਦੇ ਦਾਂਗੇ ਉੱਥੋਂ ਕਰ ਲਾਂਗੇ ਮਾਨਤਾ ਸ਼ਮਾਨਤਨ ਮੌਕੇ ਤੇ ਕਰ ਦਿਓ ਜਨਾ ਕੋ ਖੁੱਲਾ ਕਰਾਂਗੇ ਕੋਈ ਗੱਲ ਨਹੀਂ ਤੇ ਬਾਕੀ ਇਹਦੇ ਵੀ ਥਾਣੇ ਕਰੀ ਦੇਖ ਸਕਦੇ ਮਿਲਕਮੈਨ ਦੇਖ ਸਕਦੇ ਆ ਫੋਨ ਕਹਿੰਦੇ ਕੋਈ ਲਾਵੇ ਮਾਨਤਨ ਖੁੱਲੇ ਤੋਂ ਖੁੱਲਾ ਜਿੰਨਾ ਵੀ ਹੋ ਸਕਦੇ ਕਹਿੰਦੇ ਕਰਾਂਗੇ ਤੇ ਹੁਣ ਆ ਗਈ ਚੌਥੇ ਨੰਬਰ ਤੇ ਇਹ ਵੀ ਸੋਹਣੇ ਕੱਦ ਕਾਟਦੀ ਆ ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ ਇਹਨੂੰ ਵੀ ਹਰਪ੍ਰੀਤ ਜੀ 10 ਦਿਨ ਹੋ ਗਏ ਨੇ ਇਹਨੂੰ ਵੀ ਸੂਈ ਅੱਛਾ ਹਾਂਜੀ। ਇਹਦੇ ਕੋਲ ਦੁੱਧ ਇਹਦੇ ਥੱਲੇ 20 ਕਿਲੋ ਦੁੱਧ ਆ ਪਰ ਆਪਾਂ 20 ਨਹੀਂ ਆਖਣਾ ਅੱਛਾ। 18 ਕਿਲੋ ਦੀ ਗਾਰੰਟੀ ਖੁੱਲਾ ਡੁੱਲਾ ਇਹਦੇ ਮਗਰ ਮੱਛੀ 2-2 ਕਿਲੋ ਆਪਾਂ ਸਾਰੀਆਂ ਦਾ ਦੁੱਧ ਘੱਟ ਦੱਸਣਾ ਵੀ ਜੀ ਜੇ ਠੀਕ। 2 ਕਿਲੋ ਵੱਧ ਨਿਕਲੂਗਾ ਤੇ ਗਾਹਕ ਨੂੰ ਯਕੀਨ ਹੋਣਾ ਠੀਕ ਹੈ ਜੀ ਠੀਕ ਹੈ ਨਾ ਆਪਾਂ 2-2 ਕਿਲੋ ਹੈਗਾ ਉਨਾ ਹੀ ਆ ਪਰ ਅੱਛਾ। ਆਪਾਂ ਕਹਿੰਦੇ ਵੀ ਜੇ ਕਿਸੇ ਕੋ 25 ਆ ਤੇ ਉਹਦਾ 23 ਦੱਸਣਾ ਠੀਕ ਹੈ ਜੀ ਇਹਦਾ 20 ਆਪਾਂ 18 ਦੇ ਤੇ ਅਗਲੇ ਦੇ ਘਰ ਜਾ ਕੇ 2 ਕਿਲੋ ਵਧੇ ਤੇ ਮਜ਼ਾ ਆਊਗਾ। ਇਹ ਕਿੰਨਾ ਦੁੱਧ ਕਰੀ ਜਾਊਗੀ ਇਹ ਹੁਣ ਇਸ ਟਾਈਮ 20 ਕਿਲੋ ਦੁੱਧ ਨੈਟ ਤਿਆਰ ਆ ਅੱਗੋਂ ਸਾਂਝ ਦੀ ਗੱਲ ਆ ਤੋਰੋ ਫਿਰ ਇੱਕ ਵਾਰੀ ਨਾ ਹਾਂਜੀ 25-26 ਕਿਲੋ ਦੀ ਇਹ ਵੀ ਮਾਲਕ ਹੈਗੀ ਆ ਇਹਨਾਂ ਦੇ ਦਊਗੀ ਇਸ ਟਾਈਮ ਨੈਟ ਤਿਆਰ ਜਿਹੜਾ ਉਹ 20 ਕਿਲੋ ਦੇ ਪੂਰਾ ਇਹਦੇ ਮਗਰ ਵਸ਼ੀ ਜੇ ਇਹਦੇ ਕੱਲੀ ਮਗਰ ਵੱਛੀ ਹੈ ਬਾਕੀ ਮਗਰ ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ ਇਹਨਾਂ ਦੇ ਇਹ ਵੀ ਸੋਹਣੇ ਰੰਗ ਰੂਪ ਦੀ ਆ ਚੰਗੇ ਕੱਦ ਕਾਠ 'ਚ ਹੈ ਵੀ ਤੇ ਇਹਦਾ ਫਿਰ ਮੁੱਲ ਇਹਦਾ ਹਰਪ੍ਰੀਤ ਜੀ ਮੁੱਲ 75000 ਦੀ ਦੇ ਦਾਂਗੇ ਵਿੱਚੋਂ ਕਰਨਾ ਕਰ ਕਮਾਨ ਲਾਂਗੇ ਮਾਨਤਾ ਚਲੋ ਮੌਕੇ ਤੇ ਹੋ ਜਾਊਗਾ ਹਨਾ ਠੀਕ ਠੀਕ। ਮੱਝ ਵੀ ਪਾਉਂਦੀ ਆ ਤੇ ਇੱਕ ਆ ਮੱਝ ਰਹਿ ਗਈ ਹੈ ਛੋਟੇ ਸਿੰਘ ਦੀ ਮੱਝ ਹੈ ਇਹ ਵੀ ਸੁਆ ਕਿਨਵਾ ਜੇ ਦਾ ਇਹ ਸੂਆ ਦੂਜਾ ਆਖਿਆ ਉਹਨਾਂ ਨੇ ਜਿੱਥੋਂ ਆਪਾਂ ਦੂਜਾ ਵੀ ਹੋ ਸਕਦੀ ਆ। ਤੀਜਾ ਵੀ ਹੋ ਸਕਦੀ ਆ ਤੇ ਇੱਕ ਵਾਰੀ ਬੱਚੇ ਵਿਖਾ ਦਈਏ ਇਹਨਾਂ ਦੇ ਬੱਚੇ ਕੋਈ ਨਹੀਂ ਵਿਖਾ ਦਿੰਦੇ ਆਹ ਬੱਚੇ ਜੀ ਇਹਨਾਂ ਦੇ ਹਾਂ ਬੱਚਾ ਮੱਝ ਦਾ ਆ ਤੇ ਬਾਕੀ ਕੁਝ ਬੱਚੇ ਆ ਵਾ ਗਾਵਾਂ ਦੇ ਕੁਝ ਕੋਈ ਉਹ ਪਿੰਜਰੇ 'ਚ ਆ ਕੋਈ ਅੰਦਰ ਆ ਤੇ ਆ ਬੱਚੇ ਜਿਹੜੇ ਸਾਰੇ ਬੱਜੇ ਆ ਤੇ ਇਹਦੇ ਕੋਲ ਮੱਝ ਕੋਲ ਦੁੱਧ ਕਿੰਨਾ ਜੀ ਇਹਦੇ ਕੋਲ ਹਰਪ੍ਰੀਤ ਜੀ ਜਿਹੜਾ ਤਿਆਰ ਦੁੱਧ 8 ਕਿਲੋ ਪੱਕਾ ਵਾ ਅੱਛਾ ਹਾਂਜੀ ਠੀਕ ਹੈ ਤੋਰੋ ਹਾਂ ਕਰੀ ਇਹਨਾਂ ਨੂੰ ਤੋਰ ਆਹੋ 8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ
ਇਹਦਾ ਫਿਰ ਮੁੱਲ ਇਹਦਾ ਹਰਪ੍ਰੀਤ ਜੀ ਮੁੱਲ 65000 ਅੱਛਾ। ਮਾਨਦਾਨ ਉੱਥੋਂ ਵੀ ਅੱਛਾ ਕਹਿਣ ਕੋ ਕਰਨਾ ਠੀਕ, ਮਾਨਤਾਨ ਮੁੱਕਦੇ ਹੋ ਜਾਊਗਾ ਤੇ ਠੀਕ ਹੈ ਵੀ ਜੀ। ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਆ ਵੀ ਚਲੋ ਕੋਈ ਇੱਥੋਂ ਚਵਾਈ ਕਰਕੇ ਨਾ ਚਵਾਈ ਤਸੱਲੀ। ਕਰਕੇ ਖੜੇ ਕੋਈ ਭਾਵੇਂ ਜੀ 2 ਟਾਈਮ ਕਰੇ ਭਾਵੇਂ 3 ਟਾਈਮ ਕਰੇ ਆਪਣੀ ਫੁੱਲ ਕਰਨ ਜਿੰਨਾ ਦੁੱਧ ਕਹਿ ਦਾਂਗੇ ਉਹ 'ਚੋਂ ਕਿਲੋ 2 ਕਿਲੋ ਵਧੂਗਾ ਹੀ ਘਟਦਾ ਨਹੀਂ ਠੀਕ ਹੈ ਜੀ। ਠੀਕ ਹੈ ਨਾ। ਆਪਾਂ ਫਿਰ ਵੀ ਕਹਿ ਦਿੰਦੇ ਆ ਵੀ ਜਿਹੜਾ ਵੀਰ ਵੀ ਚਵਾਈ ਕਰਕੇ ਖੜੂ ਉਹਦੇ ਨਾਲ ਦੀ ਰੀਸ ਨਹੀਂ। ਇੱਥੇ ਕੋ ਸਾਨੂੰ ਜੇ ਕੋਈ ਸਾਡੇ ਫੋਨ ਤੇ ਵੀ ਕੋਈ ਮੰਗਾ ਲੈਂਦਾ ਨਾ ਭਾਜੀ ਹਾਂਜੀ ਤੇ ਉਹਦੀ ਸਾਡੀ ਗਾਰੰਟੀ ਹੋਊਗੀ। ਬਾਕੀ ਇਹ ਆ ਵੀ ਇੱਥੋਂ ਹੀ ਆਪਣੀ ਸਾਹ ਵਾਲੀਆਂ ਚੀਜ਼ਾਂ ਵਾ ਬਸ ਇੱਥੋਂ ਹੀ ਆਪਣਾ ਵੇਖ ਚਾਹ ਕੇ ਚੰਗੀ ਤਰ੍ਹਾਂ ਖੜੇ। ਕੱਲ ਨੂੰ ਬਾਅਦ ਨਾ ਕੋਈ ਗੱਲ ਹੋਵੇ। ਹਾਂਜੀ ਕੱਲ ਨੂੰ ਨਾ ਕੋਈ ਤੁਹਾਨੂੰ ਕੋਈ ਗੱਲ ਕਰੇ ਤੇ ਨਾ ਕੋਈ ਸਾਨੂੰ ਗੱਲ ਕਰੇ, ਨਾ ਕੋਈ ਤੁਹਾਨੂੰ। ਪਹਿਲਾਂ ਹੀ ਆਪਣੀਆਂ ਵੇਚ ਚਾਹ ਕੇ ਖੜੋ ਜੀ।